सत श्री अकाल दोस्तों, स्वागत है जी ਤੁਹਾਡਾ ਆਪਣੇ YouTube ਚੈਨਲ ਤੇ ਲੈ ਕੇ ਆਪਾਂ ਹਾਜ਼ਰ ਹੋਏ ਹਾਂ ਜੀ ਇੱਕ ਵੱਡੀ ਖਬਰ ਮੌਸਮ ਦੇ ਸੰਬੰਧੀ ਸਰੋਤੇ ਵੀਰੋ ਲੈ ਕੇ ਤੁਹਾਡੇ ਸਭ ਦੇ ਸਾਹਮਣੇ ਪੇਸ਼ ਹੋਏ ਹਾਂ। ਦੱਸਾਂਗੇ ਕਿ ਆਪਾਂ ਨੂੰ ਕਿੰਨਾ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਹੈ ਤੇ ਕਿੰਨਾ ਇਲਾਕਿਆਂ ਦੇ ਵਿੱਚ ਜੀ ਬੱਦਲਵਾਈ ਬਣੀ ਰਹੇਗੀ ਤੇ ਕਿੰਨਾ ਇਲਾਕਿਆਂ ਵਿੱਚ ਜੀ ਤੂਫਾਨ ਦੀ ਚੇਤਾਵਨੀ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੀ ਗਈ ਹੈ ਜੀ। ਤੁਹਾਨੂੰ ਪੂਰੀ ਦੀ ਜਾਣਕਾਰੀ ਜਿਹੜੀ ਉਹ ਦੱਸਾਂਗੇ, ਸੋ ਵੀਡੀਓ ਨੂੰ पूरा ध्यान देने अंत तक जरूर देखियो जी, तां जो तुहानू पूरी दी पूरी जानकारी जी पता लग सके। पर उस तो पहले जी जिन्हें हाले तक साडे चैनल नूं सबसक्राइब नहीं किया जी, थल्ले लाल बटन नूं दब के चैनल नूं सबसक्राइब जरूर कर लेना। तो वधदे हां जी खबर दे वल दोस्तों। इस वेले दी वड्डी खबर जी मौसम दे नाल संबंधित आ रही है। जिवें कि सब नूं पता ही है कि रात दा पारा जी 30 डिग्री के आस पास जा पहुंचा है। उत्थे पंजाब उपर ਚੱਕਰਵਰਤੀ ਹਵਾਵਾਂ ਵਿਕਸਿਤ ਹੋਣ ਲੱਗ ਪਈਆਂ ਹਨ ਜੀ, ਜਿਸ ਦੇ ਕਰਕੇ ਇੱਕ ਵਾਰ ਫਿਰ ਸਵੇਰੇ ਪੂਰਾ ਖੁੱਲਣ ਲੱਗ ਪਿਆ ਹੈ ਜੀ। ਜਿਹੇ ਤਪਦੇ ਹੋਏ ਮਾਹੌਲ ਦੇ ਵਿੱਚ ਵੈਸਟਰਨ ਡਿਸਟਰਬੈਂਸ ਸੂਬੇ ਵਿੱਚ ਧੂੜ ਤੂਫਾਨਾਂ ਨਾਲ ਚੰਗੀਆਂ ਬਰਸਾਤਾਂ ਨੂੰ ਸੱਦਾ ਦੇਣ ਲਈ ਤਿਆਰ ਹੈ ਜੀ। ਜੂਨ 12, 13 ਅਤੇ 14 ਨੂੰ ਜੀ ਲਗਭਗ ਸਮੁੱਚੇ ਸੂਬੇ ਵਿੱਚ ਹਨੇਰੀ ਤੂਫਾਨ 80 ਤੋਂ 100 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਅਤੇ ਦਰਮਿਆਨੇ ਮੀਂਹ ਦੀ ਉਮੀਦ ਹੈ ਜੀ। ਹੁਸ਼ਿਆਰਪੁਰ, ਜਲੰਧਰ, ਗੁਰਦਾਸਪੁਰ, ਪਠਾਨਕੋਟ, ਕਪੂਰਥਲਾ, ਅੰਮ੍ਰਿਤਸਰ, ਲੁਧਿਆਣਾ ਇਹਨਾਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਹੈ ਜੀ। ਮਾਨਸੂਨ ਨੂੰ ਲੈ ਕੇ ਵੀ ਅਪਡੇਟ ਆਈ ਹੈ ਜੀ। ਉੱਥੇ ਮਾਨਸੂਨ ਉੱਤਰਾਖੰਡ ਅਤੇ यूपी ਦੇ ਵਿੱਚ ਦਸਤਕ ਦੇਵੇਗੀ। ਪੰਜਾਬ ਦੇ ਵਿੱਚ ਵੀ ਜੀ 7 ਤੋਂ 10 ਦਿਨਾਂ ਵਿੱਚ ਅਗੇਤੀ ਮਾਨਸੂਨ ਦੀ ਉਮੀਦ ਕੀਤੀ ਜਾ ਸਕਦੀ ਹੈ, ਜੋ ਕਿਸਾਨਾਂ ਦੇ ਲਈ ਜੀ ਕਾਫੀ ਲਾਹੇਵੰਦ ਰਹੇਗੀ। ਪੰਜਾਬ ਦੇ ਉੱਤਰੀ ਅਤੇ ਹਿਮਾਚਲ ਬੈਲਟ ਦੇ ਇਲਾਕਿਆਂ ਦੇ ਵਿੱਚ ਆਗਾਮੀ ਆਉਣ ਵਾਲੇ 3-4 ਦਿਨਾਂ ਦੇ ਵਿੱਚ ਜੀ ਮਾਨਸੂਨ ਦੀ ਦਸਤਕ ਤੋਂ ਇਨਕਾਰ ਨਹੀਂ ਹੈ। ਇੰਨੀ ਦਿਨੀ ਮਾਨਸੂਨ ਨੂੰ ਜੀ ਉੱਤਰਾਖੰਡ ਅਤੇ ਯੂਪੀ ਦੇ ਵਿੱਚ ਦਸਤਕ ਦੇ ਦੇਵੇਗੀ। ਬਾਕੀ ਦੀ ਪੂਰੀ ਜਾਣਕਾਰੀ ਦੇ ਲਈ ਜੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਮੌਸਮ ਦੀ ਤਾਜ਼ਾ ਅਪਡੇਟ ਜਿਹੜੀ ਉਹ ਹਰ ਵਿਅਕਤੀ ਨੂੰ ਪਤਾ ਲੱਗ ਸਕੇ। ਤਾਂ ਮਿਲਦੇ ਹਾਂ ਜੀ ਹੋਰ ਨਵੀਆਂ ਵਧੀਆ ਅਪਡੇਟਾਂ ਦੇ ਨਾਲ ਦੋਸਤੋ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।